अच्छा अलबेला जी और पसरूरी जी द ग्रेट, आपको कोई सिचुएशन बताने की जरूरत तो नहीं है, लेकिन हमारी एक छोटी सी फरमाइश है, अगर आप पूरी कर दें जी जी हमें बहुत खुशी होगी। एक छोटा सा वही जो आपका सिग्नेचर है, यानी एक छोटा सा जो स्किट है, सिंगल एक्ट स्किट, वो हमें करके दिखा दें। अगर आप कहते हैं तो आपको सिचुएशन भी सजेस्ट कर देता हूँ कि ये जो गोगा साहब हैं, इनका आया है कोई पार्सल और आप डिलीवरी बॉय हैं, आपने डिलीवरी देनी है उनको। वैसे तुम एज ए गेस्ट बुलाया सी, हूँ तुम मेरे को काफ़ी काम करा रहे। आओ जी गोगा जी, किड्डा सोहना घर है उस बड़ो सर। यार लैवश घर आ, नाराज तो नहीं होगा मालक? नहीं वो तो नहीं होएगा, लेकिन जुनेद साहब हो गए। चल यार चल जी, चलता हो रही है चुकन नहीं दे। हेलो हेलो, कौन सर? ऑर्डर आया ताड़ा। हाँ जी ऑर्डर। हाँ जी हाँ जी, मैं ताड़े घर दे बाहर खड़ा। मैं आ रही आ रही। आ जाओ सर आ जाओ, मैं अगे भी जाना। अच्छा जी। यार कदों दा तू निकलिया वा? मैं पिछे ताड़े ऑफिस हेड ऑफिस भी गल की है, हूँ पहुंचे उदों का, मैं वेट कर रहा तेरा। मैं सर होर भी ऑर्डर देने से ना, तुसी थले आओ। यार मैं कॉफी मेरी मैं हाफ पीती, मैं अजे नाश्ता भी नहीं किया। कॉफी तुसी पीती? नहीं दस रहा मैं, बोल लबेड़ा फिर पता लगू कॉफी पीती। थले आ जाओ भाजी, सारी जिंदगी छड़ी चाह पीती, हूँ कॉफियाँ पी रहे हो, थले तो आओ। जी जी अल्लाह ने देता तो थोड़ी जी आजती भी बेच ले आई दी है। होर थले एक तो स्टैप रह गया सारा। यार तू डिलीवरी दे, सैल्फी लेनी मेरे नाल। होर आ जा थले, होर आ जा थले। नहीं सैन लेने सर, सैन लेने ने, कोई चीज़ तुहाडे तक पहुंची है ना, सैन भी लई दे। सैन कादे लेने, मेरे प्यो दा ऑपरेशन। अपनी चीज़ लवो पहले, नहीं पहले सैन करो। सैन कि प्रॉपर्टी मेरे नाँ कर लगा वा, बस चीज़ आ दे जे बस, दैट्स इट। सर साड़ी जॉब आ, असीं जिथे जिथे जाने उधरों साहब देखो, मैं ऑर्डर दिते अगे सैन होए नहीं तुहानू, तुसीं सैन कर दिओ। मैं कहड़ा तो भी रजिस्ट्री ना कराउण लगा अपने, तुसीं सैन जिंदगी च कीता ही नहीं, शकली अंगूठा लाउण वाली है। सैन करो तुसीं, तुसीं चीज़ ते दसो मैं की लै। जो तुसीं सर ऑर्डर दिता सानू खोलन दे ऑर्डर नहीं हुंदे, जो तुसीं ऑर्डर दिता तुहाडे तक पहुँच गया। देखो ऐ नहीं गोगा पसरूरी 302। यार कित्थों अदालत चो लै गए डिलीवरी? नहीं ऑर्डर नंबर हुंदा सी लिखा, 302 वाला काम हो गया। मैं तो घर बैठा, इदा का मैं कोई क्रिमिनल बंदा लग रहा तेन? नहीं जिदा की चीज़ तुम मंगाई को मुगलिया खानदान का तलक है, तुम तलवार मंगाई है कि जंग ते जा रहे हो। फड़ो सर सैन करो पहले सर, सैन। यार सैन करा ला पहले, तेन नौकरी ते रखना मैं। नहीं नहीं मेरी रिकमेंडेशन ना तेरी नौकरी लगनी सर। फिर अगले अफसर कहते तू चीज़ पहुँचाई नहीं, उत्थे सैन कितने है? मैं फोन कॉल ते कह देंगा जरूर सैन करवाने। सर इंज नहीं हुंदा, हर काम का एक तरीका कार हुंदा है। देखो ਤੁਸੀਂ ਆਰਡਰ ਕੀਤਾ ਨਾ ਔਨਲਾਈਨ? ਹਾਂਜੀ ਔਨਲਾਈਨ। ਚੀਜ਼ ਤੁਹਾਡੇ ਤੱਕ ਪਹੁੰਚ ਗਈ ਹੈ? ਹਾਂਜੀ ਪਹੁੰਚ ਗਈ। ਥੋੜਾ ਜਿਹਾ ਤੇ ਥੱਲੇ ਆ। ਹੈਲੋ ਕੀ ਹੈ? ਹੈਲੋ ਅਕਲ ਨਾ, ਚਲੋ ਇੱਥੇ ਸਾਈਨ ਕਰ ਦਿਓ। ਓ ਯਾਰ ਮੈਂ ਨਹੀਂ ਕਰਨੇ ਸਾਈਨ, ਤੂੰ ਉਹ ਤੇਰਾ ਪਿਓ ਵੀ ਕਰੇਗਾ ਸਾਈਨ। ਹੈਲੋ ਸਰ ਵੇ ਸਾਨੂੰ ਮਜਬੂਰ, ਤੁਸੀਂ ਆਪ ਕਰ ਰਹੇ ਹੋ ਬਦਤਮੀਜ਼ੀ ਤੇ। ਨਹੀਂ ਬਦਤਮੀਜ਼ੀ ਕਰਦੇ, ਤੂੰ ਪੈਸੇ ਲੈ ਜਿੰਨੇ ਬਣਦੇ ਆ, ਤੂੰ ਮੈਨੂੰ ਡਿਲੀਵਰੀ ਦੇ ਦੇ ਬਸ, ਦੈਟਸ ਇਟ। ਪੈਸੇ ਤੇ ਸਰ ਤੁਸੀਂ ਦੇਤੇ ਆ, ਤੁਹਾਨੂੰ ਅਕਲ ਨਹੀਂ ਕੰਮ ਕਰਦੀ? 150 ਤੁਸੀਂ ਉੱਤੇ ਵੀ ਲੈਨੇ ਹੋ ਨਾ, ਅਸੀਂ ਮੈਂ ਤੇਰੇ ਪੈਸੇ ਤੇ ਥੁੱਕਦਾ ਵੀ ਨਹੀਂ ਤੁਹਾਨੂੰ। ਹੈਲੋ ਇੱਥੇ ਸਾਈਨ ਕਰੋ। ਨਹੀਂ ਯਾਰ ਸੋਰੀ, ਮੈਂ ਨਹੀਂ ਕਰਨੇ ਸਾਈਨ। ਹੈਲੋ ਸਰ ਗੋਗਾ ਸਾਹਿਬ ਮੇਰੀ ਗੱਲ ਸੁਣੋ। ਹੈਲੋ ਹੈਲੋ, ਪਹਿਲੇ ਤਾਂ ਇਸ ਘਰ ਦੇ ਵਿੱਚ ਗੋਗੇ ਵਾਲਾ ਨਾਂ ਬੰਦਾ ਰਹਿ ਹੀ ਨਹੀਂ ਸਕਦਾ। ਗੋਗੇ ਦੀ ਤਾਂ ਹੁੰਦੀ ਹੈ ਜੀ, ਆਹ ਗੋਗੇ ਦਾ ਘਰ ਹੀ ਤੱਪੜ ਲੱਗਾ ਜਿੱਥੇ ਗੋਗਾ ਰਹਿੰਦਾ। ਅੱਲਾ ਨੇ ਇੱਜ਼ਤ ਦਿੱਤੀ ਹੈ ਨਾ, ਤੁਸੀਂ ਸਾਈਨ ਕਰੋ ਇੱਥੇ। ਉਹ ਯਾਰ ਸਾਈਨ ਮੈਂ ਤਾਂ ਨਹੀਂ ਕਰਦਾ ਵੀਰੇ, ਮੈਨੂੰ ਆਉਂਦੇ ਨਹੀਂ ਹੈਗੇ। ਲਓ ਇਹ ਗੱਲ ਸੀ ਸਾਰੀ, ਮਰੇ ਤੂੰ ਪਹਿਲੇ ਦੱਸ ਇਹਨੇ ਲਿਆ, ਐਵੇਂ ਘੰਟੇ ਦਾ ਦਿਆਂ ਤੂੰ ਉੱਥੇ ਲੈ ਲਾ ਇੱਥੇ ਅੰਗੂਠਾ। ਚਲੋ ਖੋਲ ਕੇ ਦਿਖਾਓ ਮੈਨੂੰ ਕਿਹੜੀ ਚੀਜ਼। ਇਹੋ ਜਿਹੇ ਖੂਬਸੂਰਤ ਘਰ 'ਚ ਬਹਿ ਕੇ ਬੰਦਾ ਸਹਿਣ ਹੀ ਸਿੱਖ ਲੈਂਦਾ ਯਾਰ ਥੋੜ੍ਹੇ ਬਹੁਤ। ਹੈਲੋ ਸਰ, ਖੋਲਣ ਦੇ ਸਾਨੂੰ ਨਹੀਂ ਆਰਡਰ, ਖੋਲੋ ਦੇਖੋ ਮੈਂ ਮੰਗਵਾਈ ਆ, ਤੁਸੀਂ ਮੇਰੇ ਸਾਹਮਣੇ ਖੋਲੋ। ਨਹੀਂ ਸਰ ਸਾਡੇ ਫਿੰਗਰ ਪ੍ਰਿੰਟ ਉੱਤੇ ਆ ਜਾਓ, ਤੁਸੀਂ ਖੋਲੋ ਤੁਹਾਡੀ ਚੀਜ਼ ਆ। ਤੁਸੀਂ ਖੋਲ ਲਓਗੇ ਕਿ ਨੱਕ ਨਹੀਂ ਰਹੂ ਤੇਰਾ ਸ਼ਰੀਕੇ 'ਚ, ਤੂੰ ਖੋਲ ਲੈ ਗੋਗਾ ਜੀ ਆਪਣੀ ਚੀਜ਼ ਦੇਖੋ, ਕਿਉਂਕਿ ਕੰਪਨੀ ਹੁੰਦੀ ਹੈ ਫਿਰ ਇਹ ਅਸੀਂ ਇੱਕ ਨੰਬਰ ਚੀਜ਼ ਦਿੰਦੇ ਹਾਂ, ਵੱਡੀਆਂ ਕੰਪਨੀਆਂ ਨੇ ਸਾਰੀਆਂ। ਇੱਕ ਨੰਬਰ ਚੀਜ਼, ਬੜੇ ਬਦਾਮ ਲਿਆ ਆ ਜੀ, ਜੋ ਆਰਡਰ ਤੁਸੀਂ ਦਿੱਤਾ ਨਾ ਉਹੀ ਹੈ ਨਾ। ਵਾਹ ਬਈ ਵਾਹ। ਹੈਲੋ ਦੇਖ ਲਓ ਸਰ ਕੀ ਹੋਇਆ, ਇਹ ਕੀ ਬਦਤਮੀਜ਼ੀ ਸਰ? ਜੋ ਤੁਸੀਂ ਆਰਡਰ ਦਿੱਤਾ ਮੈਂ ਤਾਂ ਉਹੀ ਲਿਆਉਣਾ, ਸਾਨੂੰ ਤਾਂ ਖੋਲਣ ਦੇ ਆਰਡਰ ਹੀ ਨਹੀਂ ਹੁੰਦੇ, ਸਾਨੂੰ ਪਤਾ ਹੀ ਨਹੀਂ ਕੀ ਹੈ ਵਿੱਚ। ਉਹ ਯਾਰ ਆਸਟ੍ਰੇਲੀਆ ਤੋਂ ਮੇਰੇ ਦੋਸਤ ਨੇ ਨਾ ਚਿੜੀ ਛਿੱਕਾ ਭੇਜਣਾ ਸੀ, ਉਹ ਉਹਦਾ ਆਰਡਰ ਸੀ ਸਰ। ਤੁਸੀਂ ਝਾੜੂ ਛਿੱਕੇ ਦਾ ਦਿੱਤਾ ਆਰਡਰ? ਹੈਲੋ
ਜਿਹੜੇ ਮੈਂ ਝਾੜੂ ਛਿੱਕੇ ਦਾ ਇਹ ਸਾਡੀ ਡਿਲੀਵਰੀ ਹੈ ਹੀ ਨਹੀਂ ਨਹੀਂ ਇਹ ਤੁਹਾਡੀ ਡਿਲੀਵਰੀ ਸਰ ਤੁਸੀਂ ਇੱਥੇ ਆ ਨਾ ਮੈਨੂੰ ਇਸਤੇਮਾਲ ਕਰਕੇ ਦਿਖਾਓ ਵੀ ਚੱਲ ਰਿਹਾ ਸਹੀ ਇਹਦੇ ਬਟਨ ਬੁਟਨ ਦੇਖ ਲਾ ਹੁਣੇ ਉਹ ਯਾਰ ਤੇ ਪਿਸਟਲ ਲੈ ਕੇ ਆਇਆ ਵੀ ਤੈਨੂੰ ਦੱਸਾਂ ਕਿਹੜਾ ਚੱਲ ਰਿਹਾ ਕਿ ਨਹੀਂ ਸਰ ਤੁਸੀਂ ਇੱਥੇ ਮੈਨੂੰ ਦੇ ਕੇ ਤੇ ਦਿਖਾਓ ਤੇ ਮੈਨੂੰ ਕਹੋ ਜੀ ਓਕੇ ਆ ਤੁਸੀਂ ਜਾਓ ਹਾਂਜੀ ਹਾਂ ਇੱਥੇ ਪੌੜੀਆਂ 'ਚੋਂ ਨਾ ਥੋੜ੍ਹਾ ਜਿਹਾ ਇੰਜ ਕਰਕੇ ਤੇ ਮੈਨੂੰ ਕਹੋ ਵੀ ਬਿਲਕੁਲ ਯਾਰ ਕਿਸੇ ਇੱਧਰ ਮੇਰੇ ਨੇਬਰ ਰਹਿੰਦੇ ਆ ਜੁਨੇਦ ਸਾਹਿਬ ਉਹਨਾਂ ਦੇ ਕਿਸੇ ਨੌਕਰ ਨੇ ਨਾ ਮੰਗਾਈ ਹੋਵੇ ਉਹਨਾਂ ਤੋਂ ਪਤਾ ਕਰੋ ਮੇਰਾ ਸੈਟੀ ਹੈ ਜੁਨੇਦ ਸਾਹਿਬ ਨੇ ਵੈਪਰ ਮੰਗਾਇਆ ਸੀ ਨਾ ਭਾਈ ਮੇਰੀ ਹੈ ਹੀ ਨਹੀਂ ਭਾਈ ਗਿਣ ਲਓ 120 ਤੀਲੇ ਪੂਰੇ ਆ ਇੱਕ ਤੀਲਾ ਵੀ ਘੱਟ ਹੋਇਆ ਬੁੱਚ ਅਸੀਂ ਜ਼ਿੰਮੇਦਾਰ ਨਹੀਂ ਹੈਗੇ ਇਹ ਦੇਖ ਲਓ ਆ ਤੁਸੀਂ ਇੱਥੇ ਫੇਰ ਕੇ ਦੇਖ ਲਓ ਨਾ ਤੁਸੀਂ ਮੈਨੂੰ ਇੰਜ ਝਾੜੂ ਦੇ ਕੇ ਨਾ ਮੈਨੂੰ ਕਹੋ ਵੀ ਓਕੇ ਮੈਂ ਚਲਾ ਜਾਂਦਾ ਧਿਆਨ ਨਾ ਉਹ ਪਿੱਛੇ ਤੇਰੇ ਪਿਓ ਨੇ ਕਰਨਾ ਉਹ ਵੀ ਸਰ ਉਹ ਤਾਂ ਫਿਰਨਾ ਹੁੰਦਾ ਨਾ ਹਰ ਪਾਸੇ ਹੁੰਦਾ ਉੱਧਰੋਂ ਵੀ ਓਕੇ ਸਰ ਅਗਰ ਇਹ ਅੱਛਾ ਹੈਗਾ ਤਾਂ ਦੋ ਹੋਰ ਇੱਦਾਂ ਦੇ ਲਿਆ ਦਈਏ ਯਾਰ ਮੇਰਾ ਕਾਹਦਾ ਆਡੀਸ਼ਨ ਲਈ ਜਾਂਦਾ ਝਾੜੂ ਦਾ ਚੱਲ ਹੁਣ ਗੱਲਾਂ ਨਾ ਕਰ ਸਫਾਈ ਕਰ ਲੈ ਕੇ ਜਾ ਭਾਈ ਆ ਚੁੱਕ ਸਾਡਾ ਨਹੀਂ ਆਰਡਰ ਅੱਛਾ ਜੀ ਆਜ ਕੇ ਸ਼ੋਅ ਕੀ ਦੋ ਗਲਿਟਰਿੰਗ ਚੀਜ਼ਾਂ ਇੱਕ ਤਾਂ ਤਸਲੀਮ ਕੀ ਜੈਕਟ ਔਰ ਦੂਸਰੀ ਆਜ ਕੀ ਜੋ ਅਸਲ ਖੂਬਸੂਰਤ ਜਗਮਗਾਤੀ ਚੀਜ਼ ਹੈ ਵੋ ਨਿਮਰਾ ਕਾ ਇੱਕ ਬਹੁਤ ਖੂਬਸੂਰਤ ਸੌਂਗ ਹੈ ਜੋ ਸਗੀਰ ਤਬੱਸਮ ਸਾਹਿਬ ਨੇ ਲਿਖਾ ਹੋਇਆ ਉਸ ਕੈਫੇ ਦੇ ਪਿਛਲੇ ਪਾਸੇ ਇੱਕੋ ਕੱਪ ਦੇ ਅੰਦਰ ਅੱਧੀ ਅੱਧੀ ਚਾਹ ਪੀਤੀ ਸੀ ਇੱਕ ਦੂਜੇ ਨੂੰ ਕੋਲ ਬਿਠਾ ਕੇ ਹੋ ਨਾ ਦੋਹਾਂ ਨੇ ਅੱਖ ਚਪਕੀ ਸੀ ਨਾ ਦੋਹਾਂ ਨੇ ਗੱਲ ਕੀਤੀ ਸੀ ਪੂਰੇ ਚੰਨ ਦੀ ਰਾਤ ਦੇ ਮਗਰੋਂ ਉਸ ਕੈਫੇ ਦੇ ਪਿਛਲੇ ਪਾਸੇ ਇੱਕ ਦਿਨ ਆਪਾਂ ਫੇਰ ਮਿਲਾਂਗੇ ਇੱਕ ਦਿਨ ਆਪਾਂ ਫੇਰ ਮਿਲਾਂਗੇ ਇੱਕ ਦਿਨ ਆਪਾਂ ਫੇਰ ਮਿਲਾਂਗੇ ਇੱਕ ਦਿਨ ਆਪਾਂ ਫੇਰ ਪਿੰਡ ਦੀ ਨਹਿਰ ਦੇ ਅਗਲੇ ਪਾਸੇ ਅੰਬੀਆਂ ਦੇ ਉਸ ਬਾਗ ਦੇ ਅੰਦਰ ਪਿੱਪਲ ਦੇ ਇੱਕ ਰੁੱਖ ਦੇ ਉੱਤੇ ਤੇਰਾ ਮੇਰਾ ਨਾਂ ਲਿਖਿਆ ਸੀ ਇੱਕ ਦੂਜੇ ਨੂੰ ਭੁੱਲ ਨਾ ਜਾਈਏ ਤਾਈਓ ਆਪਾਂ ਨਾਂ ਲਿਖਿਆ ਸੀ ਅੰਬੀਆਂ ਦੇ ਉਸ ਬਾਗ ਦੇ ਅੰਦਰ ਪਿੱਪਲ ਦੀ ਉਸ ਰੁੱਖ ਦੇ ਥੱਲੇ ਦੁੱਖਾਂ ਦੇ ਜੰਗਲਾਤ ਤੋਂ ਪਹਿਲੇ ਦੁੱਖਾਂ ਦੇ ਜੰਗਲਾਤ ਤੋਂ ਪਹਿਲੇ ਇੱਕ ਦਿਨ ਆਪਾਂ ਫੇਰ ਮਿਲਾਂਗੇ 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 ਕਾਲਜ ਦੇ ਉਸ ਲੈਬ ਦੇ ਅੰਦਰ ਜਿੱਥੇ ਬੈਠ ਕੇ ਨਜ਼ਮਾਂ ਪੜੀਆਂ ਤੈਨੂੰ ਆਪਣਾ ਮੀਤ ਸੀ ਲਿਖਿਆ ਫਿਰ ਹੁੰਦਾ ਇੱਕ ਗੀਤ ਸੀ ਲਿਖਿਆ ਕਾਲਜ ਦੀ ਉਸ ਲੈਬ ਦੇ ਅੰਦਰ ਇਸ ਵਾਰੇ ਬਰਸਾਤ ਦੇ ਮਗਰੋਂ ਇੱਕ ਦਿਨ ਆਪਾਂ ਫੇਰ ਮਿਲਾਂਗੇ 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 ਅਜ਼ੀਮ ਇਹ ਤਾਂ ਆਜ ਕਾ ਦੇਸ਼ਬੁੱਕ ਔਰ ਚਲਤੇ ਚਲਤੇ ਕਿਸੀ ਮੁਫੱਕਰ ਕਾ ਇਹ ਕੌਲ ਕਿ ਬੀਵੀ ਕਾ ਸ਼ੌਹਰ ਪੇ ਸ਼ੱਕ ਵੀ ਬਹੁਤ ਅਜੀਬ ਚੀਜ਼ ਹੈ ਅਗਰ ਕਿਸੇ ਦਿਨ ਸ਼ੌਹਰ ਕੀ ਸ਼ਰਟ ਪੇ ਕੋਈ ਬਾਲ ਨਜ਼ਰ ਨਾ ਆਏ ਤੋ ਬੀਵੀ ਇਹ ਪੁੱਛਣ ਲੱਗਤੀ ਹੈ ਕਿ ਇਹ ਗੰਜੀ ਹੈ ਕੌਣ